सत श्री अकाल दोस्तों, तुसी देख रहे हो ग्लोबल न्यूज 13। खबर आ रही है जी खनौरी तो। स्थानिक शहर खनौरी दी ट्रक कबाड़ मार्केट के दुकानदारा वालों एक औरत नू कुट्टन दा मामला सामने आया है, जिस तो यह साफ गल जाहिर हुंदी है, साबित हुई है कि शहर खनौरी विच पुलिस प्रशासन दा नहीं सगों ट्रक कबाड़ मार्केट के दुकानदारा दा राज चलदा है। पुलिस प्रशासन वालों मारकुट ते दुकानदारां ते कोई भी कार्रवाई नहीं की जा रही। इस संबंधी मीडिया नाल गलबात करदिआं पीड़ित दे परिवार जीतो सलमा अते काका ने कहा कि असी खनौरी रहण वाले हाँ अते कबाड़ चुगण दा काम करदे हाँ। खनौरी कबाड़ मार्केट दे दुकानदार संजू बॉबी जोनी अते कुछ होर व्यक्तियां वालों साडी लड़की गंगा नाल जबर जनाह करन दी कोशिश कीती है। लड़की वालों अजिहा ना करन ते कबाड़ मार्केट दे दुकानदार ने धक्के नाल कुटमार कर दिती। उन्हां दस्या कि लड़की गंगा ने जो कि 6 महीनों तो प्रैगनेंस ने, इस संबंधित थाना मुखी बलकार सिंह नाल गल कीती तां उन्हां कहा कि एक पार्टी दे हॉस्पिटल वालों MLRI है अते दूजी पार्टी वालों चोरी करन संबंधी शिकायत आई है। उन्हां कहा कि पड़ताल करके बनती कार्रवाई की जाएगी। तुसी देख रहे हो ग्लोबल न्यूज़ 13। ग्लोबल न्यूज़ दे लई सतनाम सिंह कंबोज दी खनौरी तो विशेष रिपोर्ट। की नाम है तुहाडा? मैं जीतो वक्त 12 नंबर वार्ड खनौरी दे रहण वाली हां। की गलबात हुई है? गरीब बस इससे पहला बस्ती चो ना था, मेरी लड़की कबाड़ा चढ़ गई सी बेतनंगी करके ना बन गया कुट के ना बो 6 महीने का बच्चा पेड़ चो दे जी 5 बजे उन्होंने बेरहमी नाल मारे बुला के खुद बने आप बुरी नीत पता नहीं की कर 6 मुंडे ने। एक तो है अपने नारायण कुवाड़ी का मुंडा बेबी, एक केड़ा है टोनी, एक सोनी। हां जी हां जी लिखाए ने सर अपने संगरूर जिले चो लिखाए ने साने संगरूर जिले तो बयान लिखाए ने जी। पुत्र जो जो लड़की कहती है जो जो लड़की कहती रही है ना तो पुलिस वाले सुनते ने ना बाणिया सुनते ने दबका आंदा बाणिया प्रधान का ट्रक मार्केट का उल्टा पुट्ठा सीधा बोलता कहिंदा तुहाडी कुड़ी भी मार दांगे तुहानू भी मार दांगे असी जे कुछ हद तक कुटमार की कबाड़ चुकदी है गत्ता पत्ता चकदी है कबाड़ चकदी है काला पीला मार चुकदी है ਮਾੜਾ ਕਮਾਸ ਕੇ ਬੁਲਾਉਂਦੇ ਨੇ ਉਹ ਮੰਦੀ ਕੋਣੀ ਫਿਰ ਇੱਥੇ ਮਾਰਕੁੱਟ ਕਰਨਾ ਪੈਂਦੇ ਨੇ ਜ਼ਬਰਦਸਤੀ ਕਰਨਾ ਪੈਂਦੇ ਨੇ ਉਹਨੂੰ ਚੋਰ ਬਣਾ ਕੇ ਬਹਿਜਦੇ ਨੇ। ਨਾਮ ਕੀ ਆ ਉਹਦਾ? ਗੰਗਾ। ਤੇ ਕੀ ਗੱਲ ਹੋਰ ਕੁੱਟਿਆ ਵਾ ਕਿ ਹੁਣ ਕਿੱਥੇ ਨੇ ਇਸ ਟਾਈਮ? ਉਹ ਸੰਗਰੂਰ ਦਾਖਲ ਨੇ ਪੁੱਤਰ। ਅੱਛਾ ਜੀ। ਹਾਂ ਸੰਗਰੂਰ ਦਾਖਲ ਨੇ। ਹਰ ਬੋਟਰੀ ਕੀ ਕਹਿਣਾ ਚਾਹੋਗੇ? ਹੈ ਅਸੀਂ ਕਹਿੰਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹ ਬੰਦਿਆਂ ਤੋਂ ਸਾਡੀ ਬੇਨਤੀ ਹੈ, ਸਾਡੀ ਕੋਈ ਵੀ ਸੁਣਾਈ ਨਹੀਂ ਕਰਦੇ, ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹ 5-6 ਮੁੰਡੇ ਤੇ ਹਰ ਜਨਾਨੀ ਨੂੰ ਕੁੱਟਦੇ ਨੇ, ਬੇਇੱਜ਼ਤੀ ਕਰਕੇ ਮਾਰਦੇ ਨੇ। ਉਹ ਕਹਿੰਦੇ ਨੇ ਅਸੀਂ ਪੈਸੇ ਭਰ ਦਾਂਗੇ ਜਿਨ੍ਹਾਂ ਨੂੰ ਮਾਰ ਮਾਰ ਕੇ, ਸਾਨੂੰ ਕੋਈ ਟੈਨਸ਼ਨ ਨਹੀਂ, ਅਸੀਂ ਬਹੁਤ ਬੇਰ ਖਾਲੀ ਤੁਹਾਡੇ ਨਾਲ ਗਰੀਬਾਂ ਹੱਥਾਂ ਨਾਲ ਕਰਾਂਗੇ, ਅਸੀਂ ਤੁਹਾਨੂੰ ਮਾਰਦੇ ਕੁੱਟਦੇ ਰਹਾਂਗੇ। ਚੋਰ ਤਾਂ ਖੁਦ ਬਣੇ ਆਪਣੇ ਗੱਡੀਆਂ ਲੁੱਟ ਲੁੱਟ ਕੇ ਲੈਂਦੇ ਨੇ ਲੋਕਾਂ ਦੀਆਂ, ਉਹ ਸਾਡੇ ਨਾਲ ਗਰੀਬਾਂ ਨਾਲ ਕੀ ਦੁਸ਼ਮਣੀ ਵਾਰ ਕਰਦੇ ਨੇ ਮੇਰੀ ਲੜਕੀ ਨਾਲ, ਹਰ ਝੂਠਾ ਪਰਚਾ ਪਾਉਂਦੇ ਨੇ। ਤੁਸੀਂ ਪੁਲਿਸ ਨੂੰ ਕੰਪਲੇਂਟ ਦਿੱਤੀ ਸੀ? ਹਾਂਜੀ ਦਿੱਤੀ ਦੀ ਹੈ। दो नुवा पूरी हो गई, दो बच्चे ने, एक बच्चा है, एक बेटी रह गई, एक गंगा रह गई, बस 3 बच्चे रह गए मेरे पास, और मेरे बच्चे सारे मर चुके ने। उन्होंने बच्चे परिवार ने मेरे एक पुत्र 1.5 साल हो गया मरे, 5 बच्चियां बच्चे ने, मसा गुजारा कर दी, मेरा मसा गुजारा कर दी, पुत्र मैं अटैक रहा हर टाइम। की नाम है तुहाडा? मैं जीतो वक्त 12 नंबर वार्ड खनौर दे रहण वाली हां। की गलबात हुई है? गरीब बस इससे पहला बस्ती चो ना था, मेरी लड़की कबाड़ा चढ़ गई सी बेतनंगी करके ना बाणिया कुट के ना 6 महीने का बच्चा पेड़ चो दे 5 बजे उन्होंने बेरहमी नाल मारे बुला के खुद बने आप पुत्र 5:30 का करीब सी
ਬੁਰੀ ਨੀਤ ਦੇ ਨਾਲ ਪਤਾ ਨੀ ਕੀ ਕਰਨ ਦੇ ਮਰਨ ਕੀ ਕਰਨ ਦੇ 6 ਮੁੰਡੇ ਨੇ ਉਹ ਇੱਕ ਤਾਂ ਹੈਗਾ ਆਪਣੇ ਨਰੈਣ ਕੁਆੜੀ ਦਾ ਮੁੰਡਾ ਬੇਬੀ ਇੱਕ ਕਿਹੜਾ ਹੈਗਾ ਟੋਨੀ ਇੱਕ ਸੋਨੀ ਤੁਸੀਂ ਪੁਲਿਸ ਨੂੰ ਬਿਆਨ ਲਿਖਾਏ ਨੇ ਉਹਦੇ ਹਾਂਜੀ ਹਾਂਜੀ ਲਿਖਾਏ ਨੇ ਸਰ ਖਲੋ ਆਪਣੇ ਸੰਗਰੂਰ ਜ਼ਿਲ੍ਹੇ ਚੋਂ ਲਿਖਾਏ ਨੇ ਸਾਨੇ ਸੰਗਰੂਰ ਜ਼ਿਲ੍ਹੇ ਤੋਂ ਬਿਆਨ ਲਿਖਾਏ ਨੇ ਜੀ ਪੁੱਤਰ ਜੋ ਜੋ ਲੜਕੀ ਕਹਿੰਦੀ ਹੈ ਜੋ ਜੋ ਲੜਕੀ ਕਹਿੰਦੀ ਰਹੀ ਹੈ ਨਾ ਤਾਂ ਪੁਲਿਸ ਵਾਲੇ ਸੁਣਦੇ ਨੇ ਨਾ ਬਾਣੀਆਂ ਸੁਣਦੇ ਨੇ ਦਬਕਾਂ ਦਾ ਬਾਣੀਆਂ ਪ੍ਰਧਾਨ ਗਾ ਟਰੱਕ ਮਾਰਕੀਟ ਦਾ ਉਲਟਾ ਪੁੱਠਾ ਸਿੱਧਾ ਬੋਲਦਾ ਕਹਿੰਦਾ ਤੁਹਾਡੀ ਕੁੜੀ ਵੀ ਮਾਰ ਦਾਂਗੇ ਤੁਹਾਨੂੰ ਵੀ ਮਾਰ ਦਾਂਗੇ ਅਸੀਂ ਜੇ ਕੋਈ ਸ਼ਰਤ ਕਰ ਕੁੱਟਮਾਰ ਕੀਤੀ ਕੁਬਾੜ ਚੁਗਦੀ ਹੈ ਗਿੱਤਾ ਪੱਤਾ ਚੱਕਦੀ ਹੈ ਕੁਬਾੜ ਚੱਕਦੀ ਹੈ ਕਾਲਾ ਪੀਲਾ ਮਾਰ ਚੁਗਦੀ ਹੈ ਮਾੜੇ ਕੰਮਾਂ ਵਾਸਤੇ ਬੁਲਾਉਂਦੇ ਨੇ ਉਹ ਮੰਦੀ ਕੋਣੀ ਫਿਰ ਇੱਥੇ ਮਾਰ ਕੁੱਟ ਕਰਨਾ ਪੈਂਦੇ ਨੇ ਜਬਰਦਸਤੀ ਕਰਨਾ ਪੈਂਦੇ ਨੇ ਉਹਨੂੰ ਚੋਰ ਬਣਾ ਕੇ ਬਹਿ ਜਾਂਦੇ ਨੇ ਨਾਮ ਕੀ ਉਹਦਾ ਗੰਗਾ ਤੇ ਕੀ ਗੱਲ ਹੋਰ ਕੁੱਟਿਆ ਵਾ ਕੀ ਹੁਣ ਕਿੱਥੇ ਨੇ ਇਸ ਟਾਈਮ ਉਹ ਸੰਗਰੂਰ ਦਾਖਲ ਨੇ ਪੁੱਤਰ ਅੱਛਾ ਜੀ ਹਾਂ ਸੰਗਰੂਰ ਦਾਖਲ ਨੇ ਬੇਰਮੀ ਕਰਨਾ ਚਾਹੋਗੇ ਹੈ ਅਸੀਂ ਕਹਿੰਦੇ ਸਖਤ ਕਾਰਵਾਈ ਹੋਣੀ ਚਾਹੀਦੀ ਇਹ ਬੰਦਾਂ ਤੋਂ ਸਾਡੀ ਬੇਨਤੀ ਹੈ ਸਾਡੀ ਕੋਈ ਵੀ ਸੁਣਾਈ ਨਹੀਂ ਕਰਦੇ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਇਹ ਚ 5-6 ਮੁੰਡੇ ਤੇ ਹਰ ਜਨਾਨੀ ਨੂੰ ਕੁੱਟਦੇ ਨੇ ਬੇਇੱਜ਼ਤੀ ਕਰਕੇ ਮਾਰਦੇ ਨੇ ਉਹ ਕਹਿੰਦੇ ਨੇ ਅਸੀਂ ਪੈਸੇ ਭਰ ਦਾਂਗੇ ਜਨਾਨੀ ਨੂੰ ਮਾਰ ਮਾਰ ਕੇ ਸਾਨੂੰ ਕੋਈ ਟੈਨਸ਼ਨ ਨਹੀਂ ਅਸੀਂ ਬਹੁਤ ਬੇਰ ਕਾਲੀ ਤੁਹਾਡੇ ਨਾਲ ਗਰੀਬਾਂ ਹੱਥਾਂ ਨਾਲ ਕਰਾਂਗੇ ਅਸੀਂ ਤੁਹਾਨੂੰ ਮਾਰਦੇ ਕੁੱਟਦੇ ਰਹਾਂਗੇ ਚੋਰ ਤਾਂ ਖੁਦ ਬਣੇ ਆਪਣੇ ਗੱਡੀਆਂ ਲੁੱਟ ਲੁੱਟ ਕੇ ਲੈਂਦੇ ਨੇ ਲੋਕਾਂ ਦੀਆਂ ਉਹ ਸਾਡੇ ਨਾਲ ਗਰੀਬਾਂ ਨਾਲ ਕੀ ਦੁਸ਼ਮਣੀ ਵਾਰ ਕਰਦੇ ਨੇ ਮੇਰੀ ਲੜਕੀ ਨਾਲ ਹਰ ਝੂਠਾ ਪਰਚਾ ਪਾਉਂਦੇ ਨੇ ਤੁਸੀਂ ਪੁਲਿਸ ਨੂੰ ਕੰਪਲੇਂਟ ਦਿੱਤੀ ਸੀ ਹਾਂਜੀ ਦਿੱਤੀ ਦੀ ਹੈ ਕੀ ਕਿਹਾ ਫਿਰ ਪੁਲਿਸ ਨੇ ਕਹਿੰਦੇ ਨੇ ਬਾਣੀ ਆਂਦੇ ਨੇ ਬਾਣੀ ਆਂਦੇ ਨੇ ਬਾਣੀ ਆ ਕੇ ਭੱਜਦੇ ਨੇ ਆਂਦੇ ਨੇ 5 ਦਿਨ ਹੋ ਗਏ ਮੈਨੂੰ ਗੇੜੇ ਮਰਾਉਂਦੀ ਨੇ 5 ਦਿਨ ਪੁੱਤਰ ਜੀ ਮੈਂ ਰੋਂਦੀ ਕਲਪਦੀ ਫਿਰ ਰਹੀ ਆ ਮੇਰੀ ਕੋਈ ਸੁਣਾਈ ਨਹੀਂ ਕਰਦਾ ਕਿੰਨੇ ਬੱਚੇ ਨੇ ਤੁਹਾਡੇ ਮੇਰੇ 5 ਬੱਚੇ ਸੀ 3 ਪੂਰੇ ਹੋ ਗਏ ਦਿਨ ਨੇਗੇ 2 ਨੂੰਹਾਂ ਪੂਰੀਆਂ ਹੋ ਗਈਆਂ 2 ਬੱਚੇ ਨੇ ਇੱਕ ਇਹ ਬੱਚਾ ਇੱਕ ਇਹ ਬੇਟੀ ਰਹਿ ਗਈ ਦੀ ਇੱਕ ਉਹ ਗੰਗਾ ਰਹਿ ਗਈ ਦੀ ਬਸ ਅੱਛਾ 3 ਬੱਚੇ ਰਹਿ ਗਏ ਨੇ ਮੇਰੇ ਪਾਸ ਔਰ ਮੇਰੇ ਬੱਚੇ ਸਾਰੇ ਮਰ ਚੁੱਕੇ ਨੇ ਉਹਨਾਂ ਦੇ ਬੱਚੇ ਉਹ ਪਾਲਦੀ ਚਰੀ ਉਹਨਾਂ ਦੇ ਬੱਚੇ ਪਰਿਵਾਰ ਨੇ ਮੇਰੇ ਇੱਕ ਪੁੱਤ ਨੂੰ ਤਾਂ 1.5 ਸਾਲ ਹੋ ਗਏ ਮਰੇ ਤੇ 5 ਬੱਚੀਆਂ ਬੱਚੇ ਨੇ ਮਸਾ ਗੁਜ਼ਾਰਾ ਕਰਦੀ ਉਹਦਾ ਮੇਰਾ ਮਸਾ ਗੁਜ਼ਾਰਾ ਕਰਦੀ ਪੁੱਤ ਮੈਨੂੰ ਟੈਕ ਰਹਿੰਦਾ ਆ ਟਾਈਮ ਆ ਉਹਦੀ ਆ ਜੀ ਉਹਦੀ ਮੈਂ 5 ਤੋਂ ਹੀ ਰਹਿ ਕੀ ਨਾਮ ਹੈ ਤੁਹਾਡਾ ਕਾਕਾ ਜੀ ਕੀ ਗੱਲਬਾਤ ਹੋਈ ਜਿਹੜਾ ਤੁਸੀਂ ਇੱਥੇ ਥਾਣੇ ਇਕੱਠੇ ਹੋ ਗਏ ਮੇਰੀ ਸਿਸਟਰ ਗਈ ਸੀ 6 ਵਜੇ ਨਾਲ 5-6 ਵਜੇ ਨਾਲ ਕੁਆੜ ਚੱਕਣੇ ਜੀ ਅਸੀਂ ਗੱਤਾ ਪੱਤਾ ਚੱਕਦੇ ਅਸੀਂ ਗੱਤਾ ਪੱਤਾ ਚੱਕਦੇ ਹਾਂ ਉੱਥੋਂ ਮਾਰਕੀਟ 'ਚੋਂ ਡੇਲੀ ਚੱਕਣੇ ਆ ਕੁਆੜ ਕੁੜ ਚੱਕਣੇ ਜਾਂਦੇ ਅਸੀਂ ਜੀ ਅਤੇ ਸਰ ਉਹ ਗਈ ਸਵੇਰੇ ਸਵੇਰੇ ਉਹਨੂੰ 6 ਵਿਅਕਤੀਆਂ ਨੇ 6 ਮੁੰਡੇ ਨੇ ਬਾਣੀਆਂ ਦੇ ਖਨੌਰੀ ਸ਼ਹਿਰ 'ਚੋਂ ਜੀ ਉਹਨਾਂ ਨੇ ਕੋਈ ਚੋਰੀ ਚਾਰੀ ਪਹਿਲਾਂ ਹੋਈ ਸੀ ਉਹਨਾਂ ਦੀ ਉਹਨੇ ਚੁੱਕ ਕੇ ਮੇਰੀ ਭੈਣ ਨੂੰ ਬੜਾ ਕੁੱਟਿਆ ਦੁਕਾਨ 'ਚ ਬੰਦ ਕਰਕੇ ਨੰਗੀ ਨੁੰਗੀ ਕਰਕੇ ਕੁੱਟੇ ਉਹਨਾਂ ਨੇ ਜੀ ਠੀਕ ਹੈ ਸਾਨੂੰ ਹੁਣ ਸਾਫ਼ ਨਹੀਂ ਦੇ ਰਹੀ ਨਾ ਤਾਂ ਪੁਲਿਸ ਅਸੀਂ ਡੇਲੀ ਹੋ ਰਹੇ ਹਾਂ 5 ਵਜੇ 5 ਵਾਰੀ ਆ ਗਏ ਅਸੀਂ ਥਾਣੇ 'ਚ ਸਾਨੂੰ ਹੁਣ ਸਾਫ਼ ਨਹੀਂ ਮਿਲ ਰਿਹਾ ਇਸ ਚੀਜ਼ ਦਾ ਕੀ ਕਿਹਾ ਜਾ ਰਿਹਾ ਪੁਲਿਸ ਵੱਲੋਂ ਪੁਲਿਸ ਵਾਲੇ ਰੋਜ਼ ਕਹਿੰਦੇ ਨੇ ਅਸੀਂ ਬਾਣੀ ਨੂੰ ਚੱਕਾਂਗੇ ਬਾਣੀ ਨੂੰ ਚੱਕਾਂਗੇ ਬਾਣੀ ਕੋਈ ਨਹੀਂ ਚੱਕੇ ਜਾਂਦੇ ਜੀ ਬਾਣੀ ਨਾ ਤਾਂ ਉਰੇ ਦਿਖਦੇ ਨੇ ਕਹਿੰਦੇ ਨੇ ਅਸੀਂ ਲੋਜ ਲਿਆਉਂਦੇ ਹਾਂ ਉਹ ਲਾਰੇ ਲਾਈ ਜਾਂਦੇ ਨੇ ਸਾਨੂੰ ਕੀ ਕਹਿਣਾ ਚਾਹੋਗੇ ਹੁਣ ਤੁਸੀਂ ਅਸੀਂ ਕਹਿੰਦੇ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਬਾਣੀਆਂ 'ਤੇ ਠੀਕ ਨਹੀਂ ਮੇਰੀ ਭੈਣ ਦੀ 6 ਮਹੀਨਿਆਂ ਦੀ ਬੱਚੇ ਵਾਲੀ ਹੈ ਉਹਦੇ ਸੱਟਾਂ ਲੱਗ ਰਹੀਆਂ ਨੇ ਇਸ ਕਰਕੇ ਅਸੀਂ ਕਹਿੰਦੇ ਵੀ ਕਾਰਵਾਈ ਤਗੜੀ ਕਰਨੀ ਚਾਹੀਦੀ ਹੈ ਇਹਦੇ 'ਤੇ ਠੀਕ ਹੈ ਕੱਲ੍ਹ ਨੂੰ ਮੁੱਕ ਗਈ ਅਸੀਂ ਕੀ ਫੜਾਂਗੇ ਗੱਲ ਨਿਬੜਦੀ ਹੈ ਤੁਹਾਡੀ ਯਾਰ ਤੁਸੀਂ ਜਾ ਕੇ ਬੰਦੇ ਕੀ ਨਾਮ ਹੈ ਤੁਹਾਡਾ ਸਲਮਾ ਕੀ ਗੱਲਬਾਤ ਹੈ ਜਿਹੜੇ ਤੁਸੀਂ ਅੱਜ ਥਾਣੇ ਇਕੱਠੇ ਹੋਏ ਆ ਅਸੀਂ ਥਾਣੇ ਇਕੱਠੇ ਹੋਏ ਜੀ ਮੇਰੀ ਸਿਸਟਰ ਹੈ ਕੁਆੜ ਚੱਕਦੀ ਉਹ ਅਸੀਂ ਗੱਤਾ ਪੱਤਾ ਲਫਾਫਾ ਚੱਕਦੇ ਆ ਉੱਥੋਂ ਜੀ ਕਿੱਥੇ ਰਹਿੰਦੇ ਕਿੱਥੋਂ ਤੁਸੀਂ ਮੈਂ ਖਣੋ ਅਸੀਂ ਰਹਿੰਦੇ ਤਾਂ ਖਣੋਰੀ ਆ ਮੈਂ ਸਮਾਨ ਵਿਆਹ ਰੱਖਿਆ ਜੀ ਮੈਂ ਉੱਥੋਂ ਆਈ ਸੀ ਜੀ ਉਹਦੇ ਨਾਲ ਕੁੱਟਮਾਰ ਕੀਤੀ ਕੋਈ ਪੁਲਿਸ ਵਾਲਾ ਉਹਨੂੰ ਦਾਖਲ ਨਹੀਂ ਕਰਨੇ ਗਿਆ ਬਾਣੀਆਂ ਨੇ 2 ਵਾਰੀ ਪੁਲਿਸ ਲੈਣੇ ਵੀ ਗਈ ਹੈ ਤਦ ਵੀ ਬਾਣੀਆਂ ਨੇ ਸਾਟਰ ਲਾ ਕੇ ਅੰਦਰ ਬੰਦ ਕਰੀ ਸੀ ਦਿੱਤੀ ਨਹੀਂ ਬਾਣੀਆਂ ਨੇ ਜਦ ਵੀ ਨਹੀਂ ਦਿੱਤੀ ਜੀ ਪੁਲਿਸ ਦੀ ਧਮਕੀ ਦੇਖ ਕੇ ਉਹਨਾਂ ਨੇ ਬੰਦ ਕਰੀ ਕੁੱਟਮਾਰ ਕੀਤੀ ਕੁੱਟਮਾਰ ਜੀ ਉਹ ਕਹਿੰਦੇ ਸਾਡੇ ਨਾਲ ਗਲਤ ਕੰਮ ਕਰ ਉਹਨੇ ਕੀਤਾ ਨਹੀਂ ਉਹਦਾ ਜੀ ਬੁਰਾ ਹਾਲ ਕੀਤਾ ਪ੍ਰੈਗਨੈਂਟ ਹੈ 6 ਮਹੀਨੇ ਦੀ ਉਹ ਸਾਨੂੰ ਇਨਸਾਫ ਨਹੀਂ ਮਿਲਦਾ ਸੰਗਰੂਰ ਪ੍ਰੈਗਨੈਂਟ ਹੈ ਹਾਂਜੀ 6 ਮਹੀਨੇ ਦੀ ਪ੍ਰੈਗਨੈਂਟ ਹੈ ਠੀਕ ਹੈ ਜੀ ਸਰਕਾਰੀ ਹਸਪੀਟਲ 'ਚ ਸੰਗਰੂਰ ਹੈ ਤੇ ਹੁਣ ਕੀ ਕਹਿ ਰਹੇ ਨੇ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਿਹਾ ਜਾ ਰਿਹਾ ਜਾਂ ਜਿਹੜੇ ਜੀ ਉਹ ਸਾਨੂੰ ਐਂ ਕਹਿੰਦੇ ਨੇ ਤੁਸੀਂ ਬਾਣੀਆਂ ਦੀ ਸੁਣ ਲਓ ਬਾਣੀ ਸਾਨੂੰ ਐਂ ਕਹਿੰਦੇ ਨੇ ਜੇ ਤੁਸੀਂ ਨੇ ਸਾਨੂੰ ਧਮਕੀ ਦਿੰਦੇ ਨੇ ਕਹਿੰਦੇ ਅਸੀਂ ਤੁਹਾਡੇ ਤੇ ਚੋਰੀ ਦਾ ਪਰਚਾ ਪਾਵਾਂਗੇ ਗੰਗਾ ਉੱਪਰ ਸਾਨੂੰ ਇਦਾਂ ਕਹਿੰਦੇ ਨੇ ਪੁਲਿਸ ਜਾਂਦੀ ਹੈ ਜੀ ਬਾਣੀ ਪੁਲਿਸ ਖਾਲੀ ਆ ਜਾਂਦੀ ਬਾਣੀ ਕੋਈ ਨਾਲ ਨਹੀਂ ਆਉਂਦਾ ਜਿਹੜੀ ਕੁੱਟਮਾਰ ਕੀਤੀ ਉਹਨਾਂ ਕੁਵਾੜੀਆਂ ਵੱਲੋਂ ਕਿਸ ਗੱਲ ਤੋਂ ਕੁੱਟਮਾਰ ਕੀਤੀ ਗਈ ਹੈ ਜੀ ਗਲਤ ਕੰਮ ਵਾਸਤੇ ਕਹਿੰਦਾ ਸਾਡਾ ਗਲਤ ਕੰਮ ਕਰ ਉਹ ਮੰਨਨੇ ਨਹੀਂ ਅਸੀਂ ਕੁੜ ਚੱਕਦੇ ਹਾਂ ਸਾਡੀ ਗਰੀਬੀ ਦਾ ਫਾਇਦਾ ਉਠਾਇਆ ਗਿਆ ਉਹਨੂੰ ਚੱਕ ਕੇ ਲੈ ਗਏ ਅੰਦਰ 6 ਮੁੰਡੇ ਅੰਦਰ ਚੱਕ ਕੇ ਦੁਕਾਨ 'ਚ ਸ਼ਟਰ ਬੰਦ ਕਰਿਆ ਉਹਨਾਂ 6 ਵਿਅਕਤੀਆਂ ਦੇ ਨਾਮ ਤੁਸੀਂ ਪੁਲਿਸ ਨੂੰ ਲਿਖਾਏ ਨੇ ਹਾਂਜੀ ਲਿਖਾਏ ਨੇ ਤੇ ਫਿਰ ਪੁਲਿਸ ਵੱਲੋਂ ਹੁਣ ਕੀ ਕਿਹਾ ਜਾ ਰਿਹਾ ਜੀ ਪੁਲਿਸ ਸਾਨੂੰ ਇਹ ਕਹਿੰਦੀ ਤੁਸੀਂ ਬੈਠ ਜਾਓ ਬਾਣੀ ਆ ਰਹੇ ਨੇ ਬਾਣੀ ਆ ਰਹੇ ਨੇ ਪਰ ਬਾਣੀਆਂ ਕੋਈ ਨਹੀਂ ਆਉਂਦਾ ਇੱਥੇ ਸਾਨੂੰ ਅੱਜ 5 ਦਿਨ ਹੋ ਗਏ ਸਾਨੂੰ ਇੱਥੇ ਫਿਰਦਿਆਂ ਨੂੰ ਅਸੀਂ ਆਨੇ ਮੈਂ ਹੁਣ ਮੇਰੀ ਭੈਣ ਛੱਡ ਕੇ ਤਾਂ ਜੀ ਉਰੇ ਫਿਰ ਦੁਬਾਰਾ ਆਈ ਹਾਂ ਮੈਂ ਸਾਨੂੰ ਇਨਸਾਫ ਨਹੀਂ ਮਿਲਿਆ ਮੇਰੀ ਸਿਸਟਰ ਇਕੱਲੀ
पुलिस को कहता जी कार्रवाई करो, सानू कहते हैं तुम बस बाणी आते हैं, बाणी आते को नहीं, बाणी सानू घर जाकर धमकी देंगे, असं थोड़ी गंगा मार देंगे जो साढ़े परचा पाया, सानू कहते हैं चोरी पावांगे।